ਐਸੀ ਸਕਾਲਰਸ਼ਿਪ ਦਾ ਮਾਮਲਾ ਪਿਛਲੇ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ, ਜਿਸ ਦੇ ਚੱਲਦੇ ਵਿਦਿਆਰਥੀ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਰੋਸ ਪ੍ਰਦਰਸ਼ਨ ਕਰ ਰਹੇ ਹਨ। ਪਿਛਲੀ ਵਾਰ ਵੀ ਡਿਪਟੀ ਕਮਿਸ਼ਨਰ ਜਲੰਧਰ ਦੇ ਬਾਅਦ ਉਹਨਾਂ ਨੇ ਰੋਸ ਪ੍ਰਦਰਸ਼ਨ ਕੀਤਾ, ਪਰ ਉਹਨਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਅੱਜ ਵੀ ਐਸੀ ਵਿਦਿਆਰਥੀ ਡਿਪਟੀ ਕਮਿਸ਼ਨਰ ਜਲੰਧਰ ਦੇ ਬਾਅਦ ਤਾਲਾ ਲੈ ਕੇ ਪਹੁੰਚੇ ਅਤੇ ਉਹਨਾਂ ਨੇ ਮੰਗ ਕੀਤੀ ਕਿ ਜੇ ਉਹਨਾਂ ਵੱਲ ਧਿਆਨ ਨਹੀਂ ਦਿੱਤਾ ਗਿਆ ਤੇ ਉਹ ਦਫ਼ਤਰ ਨੂੰ ਤਾਲਾ ਲਗਾ ਦੇਣਗੇ। ਡੀ ਸਾਹਿਬ ਦਾ ਜਿਹੜਾ ਆ ਜਿੱਦਾਂ ਪ੍ਰੋਗਰਾਮ ਦਿੱਤਾ ਸੀ ਤਾਲਾ ਲਾਉਣ ਆਏ ਸੀਗੇ, ਅਸੀਂ ਬੇਨਤੀ ਕੀਤੀ ਵੀ ਸਾਨੂੰ ਮਿਲਾਓ ਵੀ ਡੀ ਸੀ ਸਾਹਿਬ ਨੂੰ ਸਾਡੇ ਨਾਲ ਮਿਲਣ 'ਚ ਐਲਰਜੀ ਕੀ ਆ। ਅਸੀਂ 18 ਤੋਂ 19 ਵਾਰ ਡੀ ਸਾਹਿਬ ਨੂੰ ਮਿਲਣ ਆਏ ਹਾਂ, ਕਦੀ ਦੂਜੇ ਅਫਸਰ ਨਾਲ ਮਿਲਾ ਦਿੰਦੇ, ਕਦੀ ਦੂਜੇ ਅਫਸਰ ਨਾਲ, ਸਾਨੂੰ ਮਿੱਠੀ ਗੋਲੀ ਦੇ ਕੇ ਭੇਜ ਦਿੰਦੇ ਆ। ਅਸੀਂ ਅੱਜ ਜਿਹੜਾ ਪੱਕਾ ਕੰਮ ਕਰਨ ਆਏ ਹਾਂ, ਔਰ ਅੱਜ ਨਹੀਂ ਰੋਜ਼ ਆਵਾਂਗੇ, ਰੋਜ਼ ਇੱਥੇ ਤਾਲਾ ਲਾਉਣ ਆਇਆ ਕਰਾਂਗੇ। ਕਿੰਨੇ ਦਿਨ ਰੋਕਦੇ ਆ ਸਾਨੂੰ, ਰੋਕ ਲੈਣ। ਅੱਜ ਧੱਕਾ ਮੁੱਕੀ ਵੀ ਹੋਈ ਆ, ਕਾਫੀ ਜਿਹੜੀ ਖਿੱਚਤਾਣ ਵੀ ਹੋਈ ਆ, ਤੁਸੀਂ ਦੇਖਿਆ ਆ। ਅਤੇ ਅਸੀਂ ਤਾਂ ਇੱਕ ਹੀ ਗੱਲ ਸਪਸ਼ਟ ਮੈਸੇਜ ਦੇਣਾ ਚਾਹੁੰਦੇ ਹਾਂ ਸੀਐਮ ਸਾਹਿਬ, ਵੀ ਤੁਸੀਂ ਬੱਚਿਆਂ ਨਾਲ ਮਜ਼ਾਕ ਨਾ ਕਰੋ। ਤੁਸੀਂ ਲਾਉਣੀ ਆ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ, ਪਰ 21-22 ਸੈਸ਼ਨ 21-22 ਉਹ ਜਿਹੜੇ 20-21 ਦੇ ਵਿੱਚ ਵਿਦਿਆਰਥੀ ਪੜ੍ਹਦੇ ਆ ਉਹ ਕਿੱਥੇ ਜਾਣ? ਠੀਕ ਆ ਜੀ, ਜਿਹੜੇ ਬੱਚਿਆਂ ਦੀਆਂ ਤੁਸੀਂ ਡਿਗਰੀਆਂ ਰੋਕੀਆਂ, ਡੀ ਐਮ ਸੀ ਰੋਕਿਆ, ਤੁਹਾਡੀਆਂ ਸਰਕਾਰੀ ਯੂਨੀਵਰਸਿਟੀਆਂ ਨੇ ਨੋਟਿਸ ਕੱਢੇ ਪਏ ਆ, ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਨੋਟਿਸ ਕੱਢਿਆ ਆ, ਉਹ ਬੱਚੇ ਕਿੱਥੇ ਜਾਣ? ਉਹ ਸਮੱਸਿਆਵਾਂ ਨੂੰ ਲੈ ਕੇ ਅੱਜ ਅਸੀਂ ਡੀ ਸੀ ਸਾਹਿਬ ਦਾ ਘਰਾਓ ਕਰਨ ਆਏ ਸੀਗੇ। ਇੱਥੇ ਤਾਲਾ ਲਾਉਣ ਆਏ ਸੀ ਕਿਉਂਕਿ ਡੀ ਸੀ ਸਾਹਿਬ ਆਪਣੀਆਂ ਜ਼ਿੰਮੇਵਾਰੀਆਂ ਫੁੱਲਫਿਲ ਨਹੀਂ ਕਰ ਰਹੇ, ਕਿਉਂਕਿ ਸਕੀਮ ਦੇ ਵਿੱਚ ਲਿਖਿਆ ਵੀ ਡੀ ਸੀ ਸਾਹਿਬ ਨੇ ਸਕੀਮ ਇੰਪਲੀਮੈਂਟ ਕਰਾਉਣੀ, ਐਸ ਡੀ ਐਮ ਸਾਹਿਬ ਸਕੀਮ ਦੇ ਚੇਅਰਮੈਨ ਆ, ਪਰ ਮੈਨੂੰ ਨਹੀਂ ਲੱਗਦਾ ਵੀ ਕੋਈ ਇੱਥੇ ਸਮੱਸਿਆ ਦਾ ਹੱਲ ਹੋ ਰਿਹਾ। ਸਮੱਸਿਆ ਦਿਨ ਪ੍ਰਤੀ ਦਿਨ ਵਧੀ ਜਾ ਰਹੀ ਆ, ਸਾਡੇ ਬੱਚਿਆਂ ਨੂੰ ਤਾਂ ਕਾਲਜਾਂ ਵਾਲੇ ਅੰਦਰ ਨਹੀਂ ਜਾਣ ਦੇ ਰਹੇ, ਇਸ ਕਰਕੇ ਅੱਜ ਡੀ ਸੀ ਸਾਹਿਬ ਨੂੰ ਲਾਉਣ ਆਏ ਆ। ਹੁਣ 3 ਤਰੀਕ ਦਾ ਜਿਹੜਾ ਪ੍ਰੋਗਰਾਮ ਅਗਲਾ ਉਹ ਵੀ ਅਸੀਂ ਇਸ ਤੋਂ ਬਾਅਦ ਦੇਵਾਂਗੇ, ਉਹ ਫਿਰ ਅਸੀਂ ਕਿਸੇ ਮੰਤਰੀ ਜਾਂ MLA ਦੇ ਘਰ ਦਾ ਘਰ ਜਿਹੜਾ ਆ ਉਹਦੇ ਘਰ ਨੂੰ ਵੀ ਪੱਕਾ ਜਿੰਦਾ ਲਾ ਦਾਂਗੇ, ਔਰ ਇੱਥੇ ਉਦੋਂ ਤੱਕ ਰੋ ਜਾਵਾਂਗੇ। ਇਹ ਪ੍ਰਦਰਸ਼ਨ ਕਿੰਨੀ ਦੇਰ ਤੱਕ ਇੱਦਾਂ ਹੀ ਜਾਰੀ ਰਹੇਗਾ? ਜਦ ਤੱਕ ਵਿਦਿਆਰਥੀਆਂ ਦੀਆਂ ਮੰਗਾਂ ਨਹੀਂ ਸੁਣੀਆਂ ਜਾਂਦੀਆਂ, ਮੰਨੀਆਂ ਨਹੀਂ ਜਾਂਦੀਆਂ, ਜਦ ਤੱਕ ਉਹਨਾਂ ਦੀਆਂ ਸਮੱਸਿਆਵਾਂ ਡਿਗਰੀਆਂ ਜਾਰੀ ਨਹੀਂ ਕੀਤੀਆਂ ਜਾਂਦੀਆਂ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਪੋਰਟਲ ਜਿਹੜਾ ਆ ਅਣ ਜਿਹੜਾ ਆ ਖੋਲ੍ਹ ਨਹੀਂ ਦਿੱਤਾ ਜਾਂਦਾ, ਵਿਦ ਇਨ ਫਾਈਵ ਡੇਜ਼ ਨਹੀਂ ਖੋਲ੍ਹਿਆ ਜਾਂਦਾ, ਤਾਂ ਤਦ ਤੱਕ ਇਹ ਸੰਘਰਸ਼ ਇੱਦਾਂ ਹੀ ਜਾਰੀ ਰਹੂਗਾ। ਅਸੀਂ ਕਹਿੰਦੇ ਹਾਂ, ਅਸੀਂ ਡੀ ਸੀ ਸਾਹਿਬ, ਦੇਖੋ ਡੀ ਸੀ ਸਾਹਿਬ ਦਾ ਸਾਡੇ ਨਾਲ ਮੁਲਾਕਾਤ ਵੀ ਨਹੀਂ ਕਰਨਾ ਚਾਹੁੰਦੇ। ਦਿਸ ਇਜ਼ ਦੇਖੋ ਹਰ ਵਾਰੀ ਸਾਡੇ ਅੱਗੇ ਲਿਆ ਕੇ ਪੁਲਿਸ ਲਾ ਦਿੰਦੇ ਆ, ਕੀ ਇਹ ਪੁਲਿਸ ਮੈਟਰ ਆ? ਪੋਸਟ ਮੈਟਰ ਸਕਾਲਰਸ਼ਿਪ ਇਜ਼ ਨੋਟ ਅ ਪੁਲਿਸ ਮੈਟਰ, ਇਟਸ ਅ ਸਿਵਲ ਮੈਟਰ। ਅਸੀਂ ਕ੍ਰਾਈਮ ਕੀਤਾ ਕੋਈ? ਇਹ ਤਾਂ ਪੁਲਿਸ ਕ੍ਰਾਈਮ ਰੋਕਣ ਦੇ ਲਈ ਆ। ਅਸਲ ਦੇ ਵਿੱਚ ਜਦੋਂ ਅੰਦੋਲਨਕਾਰੀਆਂ ਨੂੰ ਜਦੋਂ ਬਾਅਦ ਚੱਕ ਰਹੇ ਆ, ਉਹਨਾਂ ਦੇ ਹੱਕਾਂ ਨੂੰ ਦਵਾਉਣ ਲਈ ਪੁਲਿਸ ਦਾ ਫੋਰਸ ਦਾ ਇਸਤੇਮਾਲ ਕੀਤਾ। ਮੈਂ ਕਹਿ ਰਿਹਾ ਸ਼ਹਿਰ 'ਚ ਇੰਨੀਆਂ ਘਟਨਾਵਾਂ ਹੋ ਰਹੀਆਂ, ਇੰਨਾ ਲਾਅ ਐਂਡ ਆਰਡਰ ਦੀ ਪੋਜੀਸ਼ਨ ਬਣੀ ਪਈ ਆ, ਉੱਥੇ ਤਾਂ ਕੁਛ ਵੀ ਨਹੀਂ ਹੋ ਰਿਹਾ। ਸਾਡੇ ਉੱਤੇ ਧੱਕਾ ਕਰਨ ਦੇ ਲਈ ਜਿਹੜੀ ਆ ਪੁਲਿਸ ਦੀ ਬਲ ਬਹੁਤ ਹੈਗਾ ਇਹਨਾਂ ਤੋਂ, ਪਰ ਅਸੀਂ ਨਹੀਂ ਰੁਕਣ ਵਾਲੇ। ਜੋ ਮਰਜ਼ੀ ਗੱਲਣ, ਸਾਰੇ ਚਾਰਜ ਹੋ ਜਾਵੇ, ਲਾਠੀ ਚਾਰਜ ਹੋਵੇ, ਲੱਤਾਂ ਕੁੱਟ ਦੇਣ, ਕੁੱਟ ਕੁੱਟ ਕੇ ਮਾਰ ਦੇਣ, ਕੋਈ ਟੈਨਸ਼ਨ ਨਹੀਂ, ਜੇ ਹੱਕਾਂ ਦੇ ਲਈ ਮੈਦਾਨ ਦੇ ਵਿੱਚ ਨਿਤਰੇ ਆ ਤਾਂ ਪੂਰੀ ਤਰ੍ਹਾਂ ਜਿਹੜੇ ਹੱਕ ਲੈ ਕੇ ਆਪਣੇ ਵਾਪਸ। ਹੱਕ ਤੇ ਸੱਚ ਦੀ ਖਬਰ ਲਈ ਲਾਈਕ ਤੇ ਸਬਸਕ੍ਰਾਈਬ ਕਰੋ ਪੰਜਾਬ ਦਾ ਨੰਬਰ 1 ਡਿਜੀਟਲ ਨਿਊਜ਼ ਚੈਨਲ ਦ ਫੈਕਟ ਨਿਊਜ਼।